ਸੋ ਉਹ ਬੰਦੇ ਨੇ ਹਮੇਸ਼ਾ ਜਿਹੜੀ ਆ ਕਰੋਨਾ ਦੀ ਲੜਾਈ 'ਚ ਬੜੇ ਚੰਗੇ ਸੁਝਾਉ ਜਿਹੜੇ ਪੀ ਟੀ ਸੀ ਨੇ ਸੋ ਸਾਡੇ ਕੋਲ ਸਰਕਾਰ ਵੱਲੋਂ ਪਰਮਾਤਮਾ ਦੇ ਚਰਨਾਂ ਦੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ। ਸੋ ਇਹ ਜਦੋਂ ਬਹਾਦਰ ਜਾਂਦੇ ਨੇ ਮੈਂ ਸਮਝਦਾ ਉਹ ਹਮੇਸ਼ਾ ਸ਼ਹੀਦ ਹੀ ਪਾਉਂਦੇ ਨੇ ਆਪਣੇ ਆਪ ਨੂੰ ਕਿ ਸਮਾਜ ਉਹਨਾਂ ਨੂੰ ਹਮੇਸ਼ਾ ਯਾਦ ਕਰਦਾ ਅਤੇ ਦਲੇਰ ਸਾਡੇ ਦੱਸ